ਲੋਕਾਂ ਨੂੰ ਇਹ ਲੱਗਦਾ ਕਿ ਬੰਦੂਕਾਂ ਨਾਲ ਅਸਲੇ ਨਾਲ ਬਹੁਤ ਪਿਆਰ ਹੈ ਸਿੱਧੂ ਮੂਸੇਵਾਲੇ ਦਾ ਜੀ। ਹੁਣੇ ਜੇ ਜਥੇਦਾਰ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ ਕਿ ਹਰ ਸਿੱਖ ਲਾਇਸੈਂਸੀ ਹਥਿਆਰ ਜ਼ਰੂਰ ਰੱਖੇ। ਤੁਸੀਂ ਉਹ ਆਪਦੀ ਰੱਖਿਆ ਖਾਤਰ ਹਥਿਆਰਾਂ ਨੂੰ ਪਸੰਦ ਕਰਦੇ ਹੋ ਜਾਂ ਫਿਰ ਵੈਸੇ ਪਿਆਰ ਹੈ ਹਥਿਆਰਾਂ ਨਾਲ? ਪਹਿਲਾਂ ਸ਼ੌਂਕ ਸੀ ਜੀ, ਹੁਣ ਪਰਪਸ ਵੀ ਬਣ ਗਿਆ। ਪਰਪਸ ਤਾਂ ਬਣ ਗਿਆ ਕਿਉਂਕਿ ਜਦੋਂ ਜਦੋਂ ਤੁਸੀਂ ਕਿਸੇ ਖੇਤਰ 'ਚ ਵਿਚਰਦੇ ਰਹਿੰਦੇ ਹੋ ਤਾਂ ਉਹੀ ਚੀਜ਼ਾਂ ਜਿਹੜੀਆਂ ਛੋਟੀਆਂ ਮੋਟੀਆਂ ਸੀ, ਜਨ ਚੜੇ ਤਾਂ ਨਹੀਂ, ਜਨ ਲੋਕ ਚੜ੍ਹਦੇ ਬਹੁਤ ਦੇਖੇ। ਸੋ ਲੋਕਾਂ ਦੇ ਨੁਕਸਾਨ ਹੁੰਦੇ ਸੀ ਦੇਖੇ ਨੇ। ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਜਿੱਥੇ ਕਿਸੇ ਦੀ ਕੋਈ ਗਰੰਟੀ ਨਹੀਂ। ਸੋ ਫਿਰ ਆਪਦਾ ਟਮਟਮਾ ਨਾਲ ਲੈ ਕੇ ਆਪ ਨਹੀਂ ਚੱਲਣਾ ਪੈਂਦਾ। ਇਹ ਪਰਪਸ ਹੈ ਜੀ। ਬਾਕੀ ਸ਼ੌਂਕ ਕਦੋਂ ਤੱਕ ਰਿਹਾ? ਸ਼ੌਂਕ ਹਜੇ ਵੀ ਹੈਗਾ ਥੋੜਾ ਬਹੁਤ ਸ਼ੌਂਕ ਤਾਂ, ਪਰ ਹੁਣ ਥੋੜੇ ਲਾਈਨ ਮੈਚਿਓਰ ਹੋ ਜਾਂਦੇ ਆ, ਥੋੜਾ ਵੀ ਹਜੇ ਥੋੜਾ ਘਰ ਦੇ ਕਹਿਣ ਲੱਗੇ ਨੇ ਇੰਨੀਆਂ ਕੀ ਕਰਦੀਆਂ, ਤੇ ਫਿਰ ਠੀਕ ਹੈ। ਪਰ ਸ਼ੌਂਕ ਦਰਜ ਕਰਾਤੇ ਉਸ ਸ਼ੌਂਕ ਨੇ ਸਿਆਪੇ ਪਵਾਤੇ ਤੁਹਾਡੇ? ਬਹੁਤ ਪੋਏ। ਕਹਿੰਦੇ AK-47 ਚਲਾਉਣ ਦਾ ਸ਼ੌਂਕ ਹੈ ਸਿੱਧੂ ਮੂਸੇਵਾਲੇ ਨੂੰ। ਉਹੀ ਗੱਲ ਹੈ ਨਾ ਜੀ, ਮੈਂ ਬੜਾ ਕੁਛ, ਮੇਰੇ ਤਾਂ ਬੜਾ ਕੁਛ ਹਜੇ ਵੀ ਪਤਾ ਨਹੀਂ ਕੀ ਕੁਛ ਆਉਂਦਾ ਰਹਿੰਦਾ ਵੀ ਲੋਕਾਂ ਦੀਆਂ ਕਰਾਈਆਂ ਤੁਹਾਨੂੰ ਦੱਸੀ ਜਾਂਦਾ ਵੀ ਹੁਣ ਵੀ ਦੇਖੋ ਤੁਸੀਂ ਕਰਿਆ ਕਿਸੇ ਨੇ ਕੁਛ, ਇੰਟਰਵਿਊ ਮੇਰੀ ਹੋਈ ਜਾਂਦੀ ਹੈ। ਸੋ ਉਹ ਚੀਜ਼ਾਂ ਯਾਨੀ ਮੇਰਾ ਖੇੜਾ ਹੀ ਨਹੀਂ ਛੱਡਦੀਆਂ। ਫਿਰ ਲੋਕਾਂ ਨੇ ਇਹ ਵੀ ਗੱਲ ਕਹੀ, ਕਹਿੰਦੇ ਵੀ ਫਿਰ ਬਾਅਦ ਚ ਇਹ ਕਹਿਤਾ ਵੀ ਟੌਏ ਗਨ ਸੀਗੀ ਉਹ, ਫਿਰ ਕਹਿ ਦਿੰਦੇ ਕਿ ਮੈਂ ਚਲਾਈ ਹੈ। ਇਹੋ ਜਿਹੀਆਂ ਗੱਲਾਂ ਵੀ ਆਈਆਂ ਬਾਅਦ। ਕੀ ਪਤਾ ਕਿਹਨੂੰ ਪਤਾ ਮੈਂ ਚਲਾਈ ਹੈ ਕਿ ਨਹੀਂ ਚਲਾਈ, ਉਹ ਕੋਰਟ ਨੇ ਦੱਸਣਾ। ਹੁਣ ਜਿਨ੍ਹਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਉਹਨਾਂ ਨੂੰ ਉਹ ਮੇਰੇ ਤੇ ਪ੍ਰੂਵ ਕਰ ਦੇਣਗੇ। ਜੇ ਉੱਥੇ ਪ੍ਰੂਵ ਹੋ ਗਿਆ ਮੈਂ ਕਹਿ ਦੂੰ ਮੈਂ ਚਲਾਈ ਸੀ, ਜੇ ਉੱਥੇ ਨਾ ਹੋਇਆ ਮੈਂ ਕਹੂੰਗਾ ਮੈਂ ਨਹੀਂ ਚਲਾਈ ਸੀ। ਸੋ ਇਹ ਗੱਲਾਂ ਨੇ ਜੀ। ਹੁਣ ਕਈ ਵਾਰੀ ਕੁਛ ਪਲੰਦੇ ਬਣਾਏ ਜਾਂਦੇ ਆ ਕਿਸੇ ਨੂੰ ਫਸਾਉਣ ਖਾਤਰ, ਸੌ ਕੁਛ ਚੱਲਦਾ ਜੀ। ਤੁਹਾਨੂੰ ਕੀ ਲੱਗਦਾ ਜਥੇਦਾਰ ਸਾਹਿਬ ਦੇ ਬਿਆਨ ਤੇ ਉਹਨਾਂ ਨੇ ਕਿਹਾ ਕਿ ਇਹ ਹੁਕਮ ਹੈ, ਕੱਲ SGPC ਦੇ ਪ੍ਰਧਾਨ ਨੇ ਕਿਹਾ ਕਿ ਇਹ ਅਪੀਲ ਨਹੀਂ ਹੈ, ਹੁਕਮ ਹੈ ਕਿ ਹਰ ਸਿੱਖ ਲਾਇਸੈਂਸੀ ਹਥਿਆਰ ਰੱਖੇ। ਅਸੀਂ ਤਾਂ ਉਹਨਾਂ ਦਾ ਹੁਕਮ ਕੀ ਅੱਜ ਦੇ ਦੌਰ ਵਿੱਚ, ਮੇਰਾ ਸਵਾਲ ਮੈਂ ਪੂਰਾ ਕਰ ਲਾਂ ਕਿ ਅੱਜ ਦੇ ਦੌਰ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਕੋਈ ਕਿਤਾਬ ਪੜ੍ਹਨ ਦੀ ਗੱਲ ਕਰੋ, ਮੁੱਖ ਮੰਤਰੀ ਨੇ ਵੀ ਕਿਹਾ ਕੋਈ ਗਿਆਨ ਦੀ ਗੱਲ ਕਰ ਲਓ, ਕੋਈ ਸਕੂਲ ਖੋਲਣ ਦੀ ਗੱਲ ਕਰ ਲਓ। ਤੁਹਾਨੂੰ ਲੱਗਦਾ ਕਿ ਹਥਿਆਰ ਦੀ ਗੱਲ ਕਰਨਾ ਗਲਤ ਹੈ? ਸਾਡਾ ਗੁਰੂ ਗ੍ਰੰਥ ਸਾਹਿਬ ਗਿਆਨ ਸ਼ਬਦ ਤੇ ਬਣਿਆ ਹੋਇਆ ਤੇ ਸਾਡੇ ਗੁਰੂ ਦਾ ਮਤਲਬ ਹੈ ਗਿਆਨ। ਗਿਆਨ ਬਾਣੀ ਦਾ ਮਤਲਬ ਹੈ ਗਿਆਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮਤਲਬ ਹੈ ਗਿਆਨ। ਸਾਨੂੰ ਤਾਂ ਇਹ ਚੀਜ਼ ਸਿਖਾਈ ਨਹੀਂ ਗਈ ਵੀ ਕੋਈ ਤੁਹਾਡਾ ਦੇਹਧਾਰੀ ਗੁਰੂ ਹੈ, ਤੁਹਾਡਾ ਰੱਬ ਤੁਹਾਡਾ ਗੁਰੂ ਹੈ। ਸਾਨੂੰ ਰੱਬ ਰੁੱਬ ਵਾਲੇ ਝੰਜਟ ਚੋਂ ਤਾਂ ਬਾਬੇ ਨਾਨਕ ਨੇ ਪਹਿਲਾਂ ਹੀ ਕੱਢਤਾ ਸੀ। ਹੁਣ ਲੋਕ ਕਹਿੰਦੇ ਫਲਾਨਾ ਭਗਵਾਨ ਹੈ ਜੀ, ਧਿਮਕਾ ਭਗਵਾਨ ਹੈ ਜੀ, ਉਹ ਹੈ। ਉਹ ਬਾਬਾ ਕਹਿੰਦਾ ਵੀ ਯਾਰ ਤੁਹਾਡਾ ਕੋਈ ਰੱਬ ਨਹੀਂ, ਤੁਹਾਡਾ ਗੁਰੂ ਹੈ ਗਿਆਨ। ਸ਼ਬਦ ਗੁਰੂ ਗਿਆਨ। ਉਹ ਚੀਜ਼ ਤਾਂ ਅਸੀਂ ਪਹਿਲਾਂ ਹੀ ਮੰਨੀ ਬੈਠੇ ਹਾਂ। ਸਾਡਾ ਗਿਆਨ ਸੀਗਾ ਸਾਡਾ ਗੁਰੂ। ਫਿਰ ਗੁਰੂ ਗੋਬਿੰਦ ਸਿੰਘ ਨੂੰ ਹਥਿਆਰ ਚੱਕਣ ਦੀ ਕੀ ਲੋੜ ਪਈ? 6ਵੇਂ ਪਾਤਸ਼ਾਹ ਨੂੰ ਮੀਰੀ ਪੀਰੀ ਕਰਨ ਦੀ ਕੀ ਲੋੜ ਪਈ? ਕਿਉਂਕਿ ਗਿਆਨ ਸਾਨੂੰ ਜ਼ਰੂਰੀ ਹੈ, ਪਰ ਸਾਨੂੰ ਸ਼ਸਤਰ ਗਿਆਨ ਹੋਣ ਦੀ ਵੀ ਲੋੜ ਹੈ। ਉਹਨਾਂ ਨੂੰ ਉਸ ਟਾਈਮ ਤੇ ਉਹ ਲੋੜ ਸਮਝ ਗਏ ਸੀ ਵੀ ਭਾਈ ਸਾਡਾ ਗੁਰੂ ਗਿਆਨ ਹੈ ਤੇ ਹੁਣ ਇਸ ਗਿਆਨ ਦੇ ਵਿੱਚ ਸ਼ਸਤਰ ਗਿਆਨ ਵੀ ਇਨਕਲੂਡ ਕਰਨਾ ਪਊ, ਕਿਉਂਕਿ ਵਕਤ ਦੀ ਲੋੜ ਹੈ। ਧਾੜਵੀ ਮੁਗਲ ਸਾਡੇ ਤੇ ਅਤਿਆਚਾਰ ਕਰਨਗੇ, ਨਾਦਰ ਸ਼ਾਹ ਵਰਗੇ ਸਾਨੂੰ ਲੁੱਟ ਕੇ ਲੈ ਜਾਣਗੇ, ਅਹਿਮਦ ਸ਼ਾਹ ਅਬਦਾਲੀ ਵਰਗੇ ਉਹ ਦੂਰ ਪੱਖੀ ਸੋਚ ਵਾਲੇ ਮਹਾਨ ਭੱਦਰ ਪੁਰਸ਼ ਸੀ ਜਿਨ੍ਹਾਂ ਨੇ ਇਹ ਚੀਜ਼ਾਂ ਸੋਚੀਆਂ ਤੇ ਉਹਨਾਂ ਨੇ ਲੋੜ ਦੇ ਅਕੋਰਡਿੰਗ ਸਾਡੇ ਪੰਜਾਂ ਕਾਰਾਂ ਦੇ ਵਿੱਚ ਅਸਲੇ ਦੀ ਗੱਲ ਕੀਤੀ, ਹਥਿਆਰ ਦੀ ਗੱਲ ਕੀਤੀ। ਤੇ ਅੱਜ ਪਿਛਲੇ 40 ਸਾਲਾਂ ਤੋਂ ਸਾਡੇ ਤੇ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ ਹਥਿਆਰ ਤਾਂ ਜੀ ਬੁਰੀ ਚੀਜ਼ ਹੈ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਟਿਕਟੌਕ ਰੀਲਾਂ ਤੇ ਨਚਾਇਆ ਜਾ ਰਿਹਾ ਹੈ ਤੇ ਉਹ ਕਹਿ ਰਹੇ ਨੇ ਤੁਸੀਂ ਡਰੋ ਇਹ ਤੋਂ, ਇਹ ਅਸਲਾ ਇਹਨੂੰ ਹੱਥ ਨਹੀਂ ਲਾਉਣਾ। ਕਿਉਂ ਨਹੀਂ ਲਾਉਣਾ ਜੀ? ਮੇਰੇ ਡੱਬ ਚ ਤੁਹਾਡੇ ਆਪੇ ਚੱਲ ਕੇ ਤਾਂ ਨਹੀਂ ਵੱਜਿਆ ਕਿਸੇ ਦੇ। ਜਦੋਂ ਸਾਡੇ ਦਿਮਾਗ ਨੂੰ ਟ੍ਰੇਨਿੰਗ ਨਹੀਂ ਹੋਊਗੀ ਫਿਰ ਅਸੀਂ ਹੱਥਾਂ ਨੂੰ ਕਿੱਦਾਂ ਰੋਕ ਪਾਵਾਂਗੇ? ਅਸਲ ਦੇ ਵਿੱਚ ਰੌਲਾ ਸਾਡੇ ਦਿਮਾਗਾਂ ਦਾ। ਅਸੀਂ ਭੱਜੇ ਹੋਏ ਆ ਲਾਇਸੈਂਸਾਂ ਪਿੱਛੇ, ਹਥਿਆਰਾਂ ਪਿੱਛੇ ਤੇ ਹੋਰ ਰੌਲਿਆਂ ਰੱਪਿਆਂ ਪਿੱਛੇ। ਸਾਨੂੰ ਹਥਿਆਰਾਂ ਤੋਂ ਦੂਰ ਤਾਂ ਕੀਤਾ ਜਾਂਦਾ ਕਿਉਂਕਿ ਅਸੀਂ ਬਾਰਡਰ ਸਟੇਟ ਆ। ਪਰ ਸਾਡੀ ਬਾਰਡਰ ਸਟੇਟ ਨੂੰ ਇਹ ਆਪਦਾ ਹਿੱਸਾ ਮੰਨ ਕੇ ਨਾਲ ਚਲਾਉਣ ਦੀ ਯਾਨੀ ਕਿ ਤਰਜੀਹ ਨਹੀਂ ਦੇ ਰਹੇ। ਸਾਡੇ ਉਹੀ ਹਥਿਆਰਾਂ ਵਾਲੇ ਸਿੱਖਿਆ ਵਾਲੇ ਮੁੰਡੇ, ਸਿੱਖ ਰੈਜੀਮੈਂਟ, ਸਿੱਖ 25 ਰੈਜੀਮੈਂਟਾਂ ਸਾਡੀਆਂ ਬਾਰਡਰ ਤੇ ਲੜ ਰਹੀਆਂ ਨੇ ਤੇ ਉਹਨਾਂ ਨੂੰ ਕਹਿ ਰਹੇ ਹਥਿਆਰ ਦਾ ਚੱਕੋ। ਫਿਰ ਤੁਸੀਂ ਕਿਉਂ ਚੁਕਾਉਂਦੇ ਹੋ ਬਈ? ਸੋ ਹਰੇਕ ਕੋਈ ਪੱਖ ਤੇ ਗੱਲ ਕਰਨ ਨੂੰ ਰਾਜੀ ਨਹੀਂ। ਪੱਤਰਕਾਰ ਆਉਣਗੇ ਜੀ ਇਹ ਤਾਂ ਹਥਿਆਰ ਕਰਦੇ ਆ ਜੀ, ਹਥਿਆਰ ਕਰਦੇ ਆ। ਜੇ ਹਥਿਆਰ, ਮੇਰੀ ਗੱਲ ਸੁਣੋ ਜੀ, 20 ਲੱਖ ਬੰਦੇ ਦੇ ਨਾਮ ਤੇ ਰਜਿਸਟਰ ਹੈ ਅਸਲਾ ਐਜ਼ ਅ ਬਾਰਡਰ ਸਟੇਟ। ਕੱਲ ਨੂੰ ਕੋਈ ਦੇਸ਼ ਸਾਡੇ ਤੇ ਹਮਲਾ ਕਰਦੇ, ਆਰਮੀ ਯੂਕਰੇਨ ਵਾਂਗੂ ਸਾਡੀ ਆਰਮੀ ਦਾ ਹਾਲ ਹੋ ਜੇ, ਸਾਡਾ 20 ਲੱਖ ਬੰਦੇ ਦੀ ਫੌਜ ਹਥਿਆਰਾਂ ਨਾਲ ਆਪਦੇ ਨਾਲ ਖੜੀ ਹੈ ਤੇ ਜਿਨ੍ਹਾਂ ਨੂੰ ਚਲਾਉਣ ਦੀ ਅਕਲ ਹੈ। ਬਾਕੀ ਢੋਲ ਟੱਪਾ ਲੈ ਕੇ ਸ਼ਟਰ ਲਾ ਕੇ ਅੰਦਰ ਬੈਠਣਗੇ। ਸੋ ਅਸੀਂ
ਮੁੱਦੇ ਵਾਲੀ ਗੱਲ, ਪ੍ਰੈਕਟੀਕਲ ਗੱਲ ਕਰਨ ਲਈ ਰਾਜ਼ੀ ਹੋਈ ਨਹੀਂ ਹੈਗੇ। ਅੱਜ ਦੇ ਦੌਰ 'ਚ ਰੈਲੇਵੈਂਟ ਹੈ। ਜਿਵੇਂ ਮੈਂ ਬਹੁਤ ਸਾਰੇ ਕਮੈਂਟਸ ਤੇ ਉਹ ਪੜ੍ਹੇ ਜੋ ਜਥੇਦਾਰ ਸਾਹਿਬ ਦੇ ਉਲਟੇ ਬੋਲੇ ਗਏ ਕਿ ਅੱਜ ਦੇ ਦੌਰ 'ਚ ਲੜਾਈ ਹੋਰ ਤਰੀਕੇ ਨਾਲ ਲੜੀ ਜਾਂਦੀ ਹੈ, ਦਿਮਾਗ ਦੀ ਲੜਾਈ ਹੋ ਗਈ, ਹੁਣ ਹਥਿਆਰਾਂ ਦੀ ਨਹੀਂ ਰਹਿ ਗਈ। ਤੁਹਾਨੂੰ ਲੱਗਦਾ ਹੈ ਕਿ ਨਹੀਂ, ਹਥਿਆਰ ਉਨਾ ਇੰਪੋਰਟੈਂਟ ਹੈ ਅੱਜ ਦੇ ਦੌਰ 'ਚ ਜਿੰਨੀ ਕਿਤਾਬ ਹੈ? ਭਾਈ ਜੀ, ਜੇ ਦਿਮਾਗ ਨਾਲ ਲੜਾਈ ਲੜੀ ਜਾਂਦੀ ਸੀ ਤਾਂ ਫਿਰ ਲੋਕ ਜਿਹੜੇ ਐਡੇ ਦੇਸ਼ ਨੇ ਇੰਨਾ ਆਰਮੀ ਦਾ ਬਜਟ ਕਿਉਂ ਦੇ ਰਹੇ ਨੇ ਉਹ? ਸੋ ਉਹੀ ਗੱਲ ਹੈ ਨਾ ਵੀ ਹਰੇਕ ਦਾ ਆਪੋ ਆਪਣਾ ਪ੍ਰਤੀਕਿਰਿਆ ਹੈ ਹਰੇਕ ਮੁੱਦੇ ਤੇ ਸਾਰਿਆਂ ਦੀਆਂ ਪ੍ਰਤੀਕਿਰਿਆਵਾਂ ਲਈਆਂ ਜਾਣੇ ਜ਼ਰੂਰੀ ਨਹੀਂ। ਸਾਨੂੰ ਸਾਡੇ ਜਥੇਦਾਰ ਦੇ ਜੋ ਕਹਿਤਾ ਸਾਡੇ ਲਈ ਉਹ ਸਾਡਾ ਹੁਕਮ ਹੈ, ਸਾਡਾ ਫਰਜ਼ ਹੈ। ਜੋ ਮਰਜ਼ੀ ਬਾਕੀ ਕੋਈ ਐਰਾ ਗੈਰਾ ਕਹੀ ਜਾਵੇ, ਸਾਡਾ ਕੋਈ ਲੈਣਾ ਨਹੀਂ। ਤੇ ਸਾਡੀ ਜੋ ਗੁਰੂ ਨੇ ਕਹਿਤਾ ਉਹ ਉਹਨਾਂ ਤੋਂ ਵੀ ਪਹਿਲਾਂ ਹੈ। ਤੇ ਜੇ ਉਹਨਾਂ ਨੇ ਕਿਹਾ, ਮੈਂ ਤਾਂ ਉਸ ਚੀਜ਼ ਨਾਲ 100% ਸਹਿਮਤ ਹਾਂ। ਮੈਂ ਤਾਂ ਪਹਿਲਾਂ ਦਾ ਕਹਿ ਰਿਹਾ ਵੀ ਭਾਈ ਠੀਕ ਹੈ, ਹਥਿਆਰ ਲੈ ਕੇ ਕਿਸੇ ਦਾ ਨੁਕਸਾਨ ਕਰਨਾ ਬਹੁਤ ਮਾੜੀ ਗੱਲ ਹੈ। ਕਿਸੇ ਦੀ ਬੈਂਕ ਲੁੱਟਣੀ, ਕਿਸੇ ਦੇ ਮੱਥੇ ਨਾਲ ਲਾਉਣਾ ਮਾੜੀ ਗੱਲ ਹੈ। ਯਾਰ ਹਥਿਆਰ ਰੱਖੋ, ਹਥਿਆਰ 'ਚ ਕੀ ਪ੍ਰੋਬਲਮ ਹੈ? ਜੇ ਵਾਇਲੈਂਸ ਨਹੀਂ ਵੱਧਦੀ ਤੁਹਾਨੂੰ ਲੱਗਦਾ ਇਹਦੇ ਨਾਲ? ਵਾਇਲੈਂਸ ਵੱਧਦੀ ਹੈ ਜੀ ਜਦੋਂ ਦਿਮਾਗਾਂ ਨਾਲ ਵੱਧਦੀ ਹੈ ਵਾਇਲੈਂਸ। ਕਿੰਨੀ ਵਾਇਲੈਂਸ ਹੋਈ, 700 ਬੰਦਾ ਮਰ ਗਿਆ ਸਾਡਾ ਧਰਨੇ ਤੇ। ਉਸ ਵਾਇਲੈਂਸ ਬਾਰੇ ਕੋਈ ਬੋਲ ਹੀ ਨਹੀਂ ਰਿਹਾ। ਕਿੰਨੀ ਵਾਇਲੈਂਸ ਹੁੰਦੀ ਹੈ ਡੇਲੀ, ਕੋਈ ਨਾ ਕੋਈ, ਕਦੇ ਕਿਸੇ ਨਾ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਹੈ ਤੇ ਉਹ ਵਾਇਲੈਂਸ ਬੰਨੀ ਕੋਈ ਧਿਆਨ ਨਹੀਂ। ਜੋ ਪੋਲੀਟੀਕਲ ਵਾਇਲੈਂਸ ਹੋ ਰਹੀ ਉਹਦੇ ਬੰਨੀ ਕੋਈ ਨਹੀਂ ਦੇਖ ਰਿਹਾ। ਸਾਰਿਆਂ ਨੂੰ ਸਿਰਫ ਇਹ ਲੱਗਦਾ ਹਥਿਆਰ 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 ਹਥਿਆਰ। ਸੋ ਮੈਂ ਤਾਂ ਇਹੀ ਗੱਲ ਕਹਿਣਾ ਵੀ ਗਾਣੇ ਫਰਕ ਪਾਉਂਦੇ ਆ। ਗਾਣੇ ਜੀ ਹਾਂ ਪਾਉਂਦੇ ਆ, ਫਰਕ ਪਾਉਂਦੇ। ਮੈਂ ਇਸ ਚੀਜ਼ ਤੋਂ ਮੁੱਕਰਦਾ ਹੀ ਨਹੀਂ ਜੀ। ਉਹਦਾ ਇੰਪੈਕਟ ਪੈਂਦਾ ਤੁਹਾਨੂੰ ਲੱਗਦਾ? ਇੰਪੈਕਟ ਪੈਂਦਾ, ਇੰਪੈਕਟ ਹਰੇਕ ਚੀਜ਼ ਦਾ ਬਾਈ ਜੀ। ਪਰ ਜੇ ਤੁਸੀਂ ਇਹ ਦੇਖਿਆ ਜਾਵੇ ਵੀ ਇੰਪੈਕਟ ਨੂੰ ਤੁਸੀਂ ਨੱਥੀ ਕਿਵੇਂ ਕਰਦਾ, ਉਹਨੂੰ ਜ਼ੀਰੋ ਕਿਵੇਂ ਕਰਨਾ, ਉਹ ਗਾਈਡੈਂਸ ਨਾਲ ਹੁੰਦਾ। ਪਰ ਹੁਣ ਸਾਰਿਆਂ ਨੂੰ ਗਾਈਡੈਂਸ ਪ੍ਰੋਡਿਊਸ ਤਾਂ ਹੋਊਗੀ ਜੇ ਪ੍ਰੋਪਰ ਸਕੂਲ ਐਜੂਕੇਸ਼ਨ ਹੋਊਗੀ। ਨਹੀਂ, ਪਰ ਗੱਲ ਮੀਨਿੰਗ ਦੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਗਾਣੇ ਸਿਰਫ ਐਂਟਰਟੇਨਮੈਂਟ ਵਾਸਤੇ ਨੇ? ਜਿਵੇਂ ਤੁਸੀਂ ਜਦੋਂ ਇਹ ਲਿਖਿਆ ਕਿ ਜਿੱਥੇ ਬੰਦਾ ਮਾਰ ਕੇ ਕਸੂਰ ਪੁੱਛਦੇ ਜੱਟ ਉਸ ਪਿੰਡ ਤੋਂ ਬਿਲੋਂਗ ਕਰਦਾ, ਕੀ ਉਹ ਸਿਰਫ ਨਿਰੋਲ ਐਂਟਰਟੇਨਮੈਂਟ ਪਰਪਸ ਲਈ ਸੀ ਕਿ ਗਾਣਾ ਸੁਣੋ ਔਰ ਗੱਲ ਖਤਮ ਹੈ, ਜਾਂ ਉਹਨੂੰ ਸਾਨੂੰ ਮੀਨਿੰਗ ਦੇ ਵਿੱਚ ਕਨਵਰਟ ਕਰਨਾ ਪਊ ਕਿ ਇਹਦਾ ਮਤਲਬ ਹੈ ਕੁਝ? ਗਾਣਾ ਬਈ ਪ੍ਰੋਡਿਊਸ ਕਿਉਂ ਕਰਦੇ ਆ ਆਪਾਂ? ਸੁਣਦੇ ਕਿਉਂ? ਐਂਟਰਟੇਨਮੈਂਟ ਵਾਸਤੇ, ਮਾਈਂਡ ਰਿਲੈਕਸੇਸ਼ਨ ਵਾਸਤੇ, ਹਨਾ। ਅਸੀਂ ਗਾਣਾ ਕਿਉਂ ਕਰਦੇ ਆ? ਪੈਸੇ ਕਮਾਉਣ ਵਾਸਤੇ। ਜਿਹੜੀ ਲੋਕਾਂ ਨੂੰ ਚੀਜ਼ ਪਸੰਦ ਆਊਗੀ ਤੇ ਉਹ ਪਸੰਦ ਵੀ ਆਉਂਦੀ ਹੈ ਤੇ ਸੋਲਲੀ ਬੇਸਡ ਹੈ ਸਾਰਾ ਐਂਟਰਟੇਨਮੈਂਟ ਤੇ ਜੀ। ਹੁਣ ਤੁਸੀਂ ਛੱਡੋ ਗੱਲ ਸਾਰੀ, RR ਤੇ ਆ ਜਾਓ, KGF ਤੇ ਆ ਜਾਓ। ਵਾਇਲੈਂਸ ਹੈ ਪੂਰਾ ਫਿਲਮ ਦੇ ਵਿੱਚ, ਨਿਰਾ ਵਾਇਲੈਂਸ ਹੈ ਜੀ। ਮੈਂ ਕਹਿੰਦਾ ਮੇਰੇ ਜੇ ਮੈਂ 1000 ਗਾਣਾ ਵੀ ਕੱਢ ਦੂੰ ਇੱਕ ਫਿਲਮ ਦੇ ਬਰਾਬਰ ਨਹੀਂ ਜਾਂਦਾ। ਬਿਲਕੁਲ। ਤੇ ਫਿਰ ਇੱਕ ਪਾਸੇ ਅਸੀਂ KGF ਦੇ ਬੜੇ ਬੜੇ ਪੋਸਟਰ ਲਵਾਉਨੇ ਆ, ਦੂਜੇ ਪਾਸੇ ਕਹਿੰਦੇ ਪੰਜਾਬ ਵਾਲਿਆਂ ਨੂੰ ਗਾਣੇ ਬੰਦ ਕਰ ਦਿਓ। ਮੋਸਟ ਸਕਸੈਸਫੁਲ ਫਿਲਮ, ਸਭ ਤੋਂ ਜ਼ਿਆਦਾ ਸਕਸੈਸਫੁਲ ਫਿਲਮ। ਫਿਰ ਯਾਰ ਇਹ ਦੋਹਰਾ ਮਾਪਦੰਡ ਕਿਉਂ ਆ ਬਾਈ? ਸੈਂਸਰ ਹੋਣਾ ਚਾਹੀਦਾ। ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਭਾਈ ਇਹੋ ਜਿਹੇ ਗਾਣੇ ਨਾ ਗਾਉਣੇ ਆ, ਨਾ ਡੀਜਿਆਂ ਤੇ ਅਸੀਂ ਚੱਲਣ ਦੇਣੇ ਆ। ਮੈਂ ਜੀ ਮੁੱਖ ਮੰਤਰੀ ਸਾਹਿਬ ਜੀ ਬਿਲਕੁਲ ਅਸੀਂ ਉਹਦਾ ਬਿਆਨ ਦਾ ਆਦਰ ਕਰਦੇ ਆ। ਠੀਕ ਆ, ਜੋ ਉਹਨਾਂ ਦੀ ਭਾਵਨਾ ਉਹ ਚੰਗੀ ਹੋਈ ਹੋਊਗੀ ਤਾਂ ਹੀ ਉਹ ਕਹਿ ਰਹੇ ਨੇ। ਪਰ ਮੈਂ ਇੱਕ ਗੱਲ ਦਾ ਹੀ ਮੈਂ ਗੱਲ ਕਹਿਣਾ ਵੀ ਉਹ ਗਾਣੇ ਲਵਾਉਂਦਾ ਕੌਣ ਹੈ? ਕਲਾਕਾਰ ਆਪ ਜਾ ਕੇ ਡੀਜੇ ਵਾਲੇ ਨੂੰ ਕਹਿੰਦਾ ਨਹੀਂ ਮੇਰੇ ਛੱਡੀ 4-5 ਯਾਰ। ਲਵਾਉਣ ਵਾਲੇ ਤਾਂ ਲੋਕ ਨੇ। ਨਾ ਡੀਜੇ ਕਲਾਕਾਰ ਭੇਜਦੇ ਨੇ ਘਰੇ ਵੀ ਫਲਾਣੇ ਦੇ ਵਿਆਹ ਭਾਈ ਉਹ ਡੀਜੇ ਲਾਇਆ। ਡੀਜੇ ਲਿਆਉਣ ਵਾਲੇ ਵੀ ਲੋਕ ਨੇ, ਗਾਣੇ ਸੁਣਨ ਵਾਲੇ ਵੀ ਲੋਕ ਨੇ ਤੇ ਵਜਾਉਣ ਵਾਲੇ ਵੀ ਲੋਕ ਨੇ। ਤਾਂ ਫਿਰ ਇਹਦੇ ਚ ਤੁਸੀਂ ਉਹਨਾਂ ਨੂੰ ਨਹੀਂ ਰੋਕ ਰਹੇ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਰੋਕ ਰਹੇ ਹੋ ਜਿਹੜੇ ਗਾ ਰਹੇ ਨੇ। ਤੁਹਾਡਾ ਕੋਈ ਐਸਾ ਗਾਣਾ ਜਿਹੜਾ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਲੀਕ ਤੋਂ ਹਟ ਕੇ ਗਾਇਆ ਪਰ ਉਹਨਾਂ ਪਸੰਦ ਨਹੀਂ ਕੀਤਾ ਜਿੰਨੇ ਬਾਕੀ ਕਰ ਲਏ? ਮੇਰੇ ਆਲਮੋਸਟ ਜੀ ਸਾਰੇ, ਮੈਂ ਕਦੇ ਇੰਨਾ ਤੇ ਮੇਰਾ ਹੀ ਪਤਾ ਕੀ ਗੱਲ ਹੈ ਜੀ, ਮੈਂ ਹੁਣ ਜਿਵੇਂ ਆਹ ਗਾਣਾ ਅੱਜ ਕੱਲ੍ਹ ਨੂੰ ਗਾਣਾ ਰਿਲੀਜ਼ ਹੋਣਾ, ਇਹ ਮੈਂ ਪਿਛਲੇ ਮਹੀਨੇ ਦੇ ਬਾਰੇ ਸੋਚਣੋਂ ਬੰਦ ਹੋ ਗਿਆ। ਉਹ ਤਾਂ ਮੈਂ ਕਰਤਾ, ਹੁਣ ਮੈਂ ਅੱਗੇ ਦੇਖੋ ਕੀ ਕਰਨਾ। ਮੈਂ ਪਿਛਲੀਆਂ ਚੀਜ਼ਾਂ ਬਾਰੇ ਕਦੇ ਸੋਚਿਆ ਨਹੀਂ ਬਾਈ ਇੰਨਾ। ਹੁਣ ਮੈਂ ਆਹ ਗਾਣੇ ਜਿਹੜੇ ਮੇਰੇ ਰਿਲੀਜ਼ ਹੋਣੇ ਨੇ ਮੇਰੇ ਪਏ ਨੇ ਤੇ ਅਗਲਿਆਂ ਬਾਰੇ ਮੈਂ ਸੋਚੀ ਜਾਂਦਾ ਵੀ ਹੁਣ ਅਗਲੀ ਐਲਬਮ 'ਚ ਕੀ ਕਰਨਾ, ਅਗਲੇ ਗਾਣੇ 'ਚ ਮੈਂ ਕੀ ਕਰਨਾ, ਕਿੱਦਾਂ ਦਾ ਸੋਚਣਾ। ਹੁਣ ਤਾਂ ਜਮਾਂ ਵਿਹਲੇ ਆ, ਵੋਟਾਂ ਤੋਂ ਵਿਹਲੇ ਹੋਏ, ਹੁਣ ਤਾਂ ਸਾਰਾ ਧਿਆਨ ਹੀ ਇੱਧਰ। ਸੋ ਉੱਧਰ ਚੱਲੀ ਜਾਂਦਾ ਜੀ ਵੀ ਮੈਂ ਪਿਛਲੀਆਂ ਚੀਜ਼ਾਂ ਬਾਰੇ ਸੋਚਦਾ ਹੀ ਨਹੀਂ। ਪਰ ਮੈਨੂੰ ਇਹ ਲੱਗਦਾ ਵੀ ਜਿੰਨੀ ਕੁ ਮੈਂ ਕੋਸ਼ਿਸ਼ ਕੀਤੀ ਹੈ ਲੋਕਾਂ ਨੇ ਸਾਰਿਆਂ ਨੂੰ ਹੀ ਮਾਣ ਬਖਸ਼ਿਆ ਜੀ। ਇੱਕ ਅਕਸਰ ਚਰਚਾ ਪੰਜਾਬ ਦੇ ਯੂਥ 'ਚ ਹੁਣੇ ਰਹਿੰਦੀ ਹੈ ਕਿ ਕੇਂਦਰ ਸਾਡੇ ਨਾਲ ਠੀਕ ਵਰਤਾਰਾ ਨਹੀਂ ਰੱਖਦਾ, ਸਾਨੂੰ ਸਾਡੇ ਹੱਕ ਨਹੀਂ ਮਿਲਦੇ। ਪਾਣੀਆਂ ਦੇ ਮੁੱਦੇ ਤੇ ਗੱਲ ਕਰ ਲਈਏ, ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਗੱਲ ਕਰ ਲਈਏ, ਹੋਰ ਬਹੁਤ ਸਾਰੇ ਜਿਹੜੇ ਪੰਜਾਬ, ਚੰਡੀਗੜ੍ਹ ਅਸੀਂ ਕਹਿੰਦੇ ਆ ਸਾਡਾ, ਸਾਨੂੰ ਦਿੱਤਾ ਨਹੀਂ ਜਾਂਦਾ। ਤੁਸੀਂ ਮੇਰੇ ਗਾਣੇ ਦੇ ਟੌਪਿਕ ਚੱਕਣ ਲੱਗ ਗਏ ਸਾਰੇ। ਮੈਂ ਉਹ ਗੱਲ ਕਹਿਣਾ ਜੀ, ਸਾਡਾ ਇੱਕ ਮੈਂ ਸੋਲਲੀ ਇੱਕ ਬਹੁਤ ਹੀ ਯਾਨੀ ਕਿ ਮੈਂ ਇੱਕ ਕਹਿਣਾ ਵੀ ਜਿਹੜੀ ਮੈਂ ਸਾਰੇ 99% ਪੰਜਾਬੀਆਂ ਦੇ ਦਿਲ ਦੀ ਗੱਲ, ਜਿਹੜੀ ਮੇਰੇ ਦਿਲ ਦੀ ਗੱਲ ਵੀ ਮੈਂ ਉਹ ਕਹਿਣੀ ਚਾਹੁੰਦਾ। ਮੈਂ ਸੈਂਟਰ ਨੂੰ ਵੀ ਬੇਨਤੀ ਕਰਦਾ, ਸਾਰੇ ਜਿੰਨੇ ਵੀ ਬੈਠੇ ਨੇ, ਕਿ ਭਾਈ ਸਾਨੂੰ ਇੰਡੀਆ 'ਚ ਰਹਿਣ ਦਾ ਕੋਈ ਦੁੱਖ ਨਹੀਂ, ਕੋਈ ਸਾਨੂੰ ਹਰਜ ਨਹੀਂ, ਕੋਈ ਸਾਡਾ, ਅਸੀਂ ਸਾਰਿਆਂ ਨਾਲ ਭਾਈਚਾਰਕ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ। ਅਸੀਂ ਕਿਸੇ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਉਹ ਮੂਵਮੈਂਟ ਨੂੰ ਪ੍ਰਮੋਟ ਨਹੀਂ ਕਰਦੇ ਜੋ ਸਾਡੇ ਹਾਲਾਤ ਬਣਾ ਦਿੱਤੇ ਗਏ ਕਿ ਸਾਨੂੰ ਹਥਿਆਰ ਚੱਕਣਾ ਪਿਆ।
ਉਹਨਾਂ ਟਾਈਮਾਂ 'ਚ ਅਸੀਂ ਕਿਸੇ ਚੀਜ਼ ਦੀ ਹਮਾਇਤ ਨਹੀਂ, ਯਾਰ ਅਸੀਂ ਉਜਾੜਾ ਨਹੀਂ ਚਾਹੁੰਦੇ, ਸਾਡਾ ਬਹੁਤ ਨੁਕਸਾਨ ਹੋਇਆ, ਉਹ ਅਸੀਂ ਸ਼ੌਂਕ ਨੂੰ ਨਹੀਂ ਸੀ ਚੱਕੀ, ਉਹ ਮਜਬੂਰੀ ਸੀ ਸਾਡੀ, ਸਾਡੇ ਨਾਲ ਧੱਕਾ ਹੋ ਰਿਹਾ ਸੀ ਤਾਂ ਚੱਕ ਲਈ, ਠੀਕ ਹੈ, ਔਰ ਸਾਡਾ ਬਹੁਤ ਨੁਕਸਾਨ ਹੋਇਆ, ਤੁਹਾਡਾ ਵੀ ਬਹੁਤ ਨੁਕਸਾਨ ਹੋਇਆ ਉਸ ਚੀਜ਼ ਕਰਕੇ। ਵਰਲਡ ਪੱਧਰ ਤੇ ਬਦਨਾਮੀ ਹੋਈ, ਜੋ ਦਰਬਾਰ ਸਾਹਿਬ ਤੇ ਅਟੈਕ ਹੋਇਆ, ਬਹੁਤ ਚੀਜ਼ਾਂ ਹੋਈਆਂ। ਅਸੀਂ ਨਹੀਂ ਚਾਹੁੰਦੇ ਵੀ ਉਹ ਕਾਲਾ ਦੌਰ ਜਿੱਥੇ ਸਾਡੇ ਐਡੇ ਐਡੇ ਪੱਧਰ ਪੁੱਤ ਸਾਡੇ ਵੀਰ ਮਹਾਨ ਮਾਰੇ ਗਏ, ਇੰਨੇ ਮਾਵਾਂ ਦੇ ਪੁੱਤ ਕਈਆਂ ਪਿੰਡਾਂ ਦੇ ਵਿੱਚ ਹਜੇ ਤੱਕ ਜੰਨਾਂ ਨਹੀਂ ਜਾਂਦੀਆਂ, ਮਾਝੇ ਦੇ ਪਿੰਡਾਂ ਦੇ ਵਿੱਚ, ਅਸੀਂ ਵੀ ਨਹੀਂ ਚਾਹੁੰਦੇ ਕਿ ਯਾਰ ਅਸੀਂ ਇਹੋ ਜਿਹੇ ਹਾਲਾਤ ਪੈਦਾ ਕਰੀਏ, ਕਦੇ ਕੋਈ ਵਾਇਲੈਂਟ ਗੱਲ ਕਰੀਏ, ਅਸੀਂ 47 ਦੀ ਗੱਲ ਕਰੀਏ, ਚਾਹੇ ਸਾਡਾ ਸ਼ੌਂਕ ਹੈ 47 ਰੱਖਣਾ, ਪਰ ਅਸੀਂ ਨਹੀਂ ਚਾਹੁੰਦੇ ਕਿ ਉਹ ਦੇਸ਼ ਦੇ ਖਿਲਾਫ ਚੱਕੀ ਜਾਂ ਕਿਸੇ, ਪਰ ਸਾਡੇ ਹਾਲਾਤ ਬਣਾ ਦਿੱਤੇ ਜਾਂਦੇ ਨੇ। ਸਾਨੂੰ ਰਲਣ ਚ ਕੋਈ ਦੁੱਖ ਨਹੀਂ, ਸਾਨੂੰ ਨਾਲ ਰਹਿਣ ਚ ਕੋਈ ਪ੍ਰੋਬਲਮ ਨਹੀਂ, ਪਰ ਅਸੀਂ ਇੱਕੋ ਹੀ ਗੱਲ ਕਹਿਣਾ, ਯਾਰ ਬਰਾਬਰ ਦਾ ਦਰਜਾ ਰੱਖੋ।